मिल सांझ करी जय
संसार की गड्डी किवें चल रही है। बाबा कबीर आखदे पाप पुण दो बैल बिसाहे, क्योंकि पुराने समय अंदर बैलों वाली गड्डिया होती सन, आज के समय वाली गड्डिया ते नहीं सन। अमन की पूंजी जिहड़ी बड़ी कीमती है, जिहड़ी बाजारों नहीं मिलती, जिहड़ी कमा के तू वधा नहीं सकता, वह पवन की श्वासों की पूंजी इस जीवन की गड्डी विच लद दित्ती गई। ते पाप ते पुण दोनों बैल तैन दे दिंदे, लै दे जिहड़ा तैन मुआफक आउंदा है, जिहड़ा तेरी पसंद विच है, उस बैल नूं जोड़ के गड्डी चला जीवन दी। पाप पुण दो बैल दिसाहे,
पवन पूजी प्रगासियो कि मैं एक बार कहती सी बस संसार की कहानी देख लो इतने कुछ लोग पापा दा बैल जोड़ के अपनी गड्डी चला रहे हैं जी कुछ लोग पुंडा दा मैं एक बार किसी के भी अजीब गल है कुछ लोग वो भी ने जिन्होंने दोनों ही बैल जोड़ छे करप्शन भी कर देते पराया हक भी मार देते चोरियां भी कर देते अखंड पाठ भी करा देते अरदासा भी करा देते दोनों ही बैल जोड़े हुए पर है दोनों बैल इन्हें कोई शक नहीं पाप ते पुण गुण ते अवगुण दोनों बैठे संसार की कहानी देखने में आता है दो चीजा हर पहलू विच ने अंधेरा चाह है नेकी है बदी है सर्दी है गर्मी है रात है दिन है दो पहलू दो पहलुओं विचों हालांकि पहलू दोनों ही बनाने वाला मालिक है पर तेरे ते पसंद छाड़ देती है दोनों पहलू पर केडी अजीब गल है नाले हुक्म कर देता सो राह दोवें एक जाने सोई से जिसे राह था दोवें लिबधात दोए राह है जुड़ना टिकना ते दौड़ना लिब की या लिब लौड़ी दूर के बैठना प्रभु मिल जुड़ना लड़ने की लिब लब्बी हो टिकाओ था एक आगे बता था नाम लिब है ते ताक दा मतलब है तौना दौड़ना जिथे टिकाऊ नहीं दोनों विरोधी शब्द हैं लिव धात दोए राह है एक और राह है जिथे संतोख है टिकाऊ है लिव है जुड़ना है ते एक रो और राह है जिंदे ते दिन रात दौड़िया फिरने ताबत को धावे बाबा दूजे पास कह लगे जो तेली बल्द परमायो फिर तेली का बल्द कोने के दुआले तुरै ही फिर सारा दिन तुरै रहा राह दोवें पर कह लगे मैं तेनों चेतावनी देना चाहना भी इन्हों दो राह तू एक पछाड़ना है एक चोन कर चोन तेरे दे रा दोवें एक जाने सोई सिज सी परिवार ओह चढ़े परिवार ओह चढ़ेगा दो एक जान ले हालांकि गुरु ने गुण ते अवगुण ये भी दो राह ने जीवन कोई अवगुण आए भी हैं जिन्हों का काम दिन रात जिम्मे बाणी में आखे पाप बुरा पर पापी को प्यारा अवगुण बुरे ने कर अवगुण पछताई जी जेडे लोग गुणागार ने अवगुण करते ने आखिर तो उन्होंने पल्ले पछतावा ही पैदा चोर चोरी करता पर जो सजा होंगी है उदो पछता हर अवगुण का एंड जोड़ा है वह पछतावा है गुरु ने बाणी विचार दिता कह लगे अवगुण छोड़ गुणों को धावो कर अवगुण पछता ही जियो सर अब सर चंगा
Nanda. Sar, apsar ki sar na jaar, changa ki te manda ki. Manuk, sari zindagi chor karda rehnda hai. ਜਿੰਨੀ ਵੀ ਪੜ੍ਹਾਈ ਕਿਸੇ ਵੀ ਸਬਜੈਕਟ ਦੀ ਉਹ ਚੰਗੇ ਮੰਦੇ ਦੀ ਪਛਾਣ ਹੈ ਡਾਕਟਰ ਬਣਦਾ ਹੈ ਉੱਥੇ ਉਹ ਸਮਝਦਾ ਹੈ ਰੋਗ ਮੰਦਾ ਹੈ ਤੰਦਰੁਸਤੀ ਚੰਗੀ ਉਹ ਕਿਸੇ ਨੂੰ ਤੰਦਰੁਸਤੀ ਦੇ ਕੇ ਹੀ ਫੀਸ ਲੈ ਸਕਦਾ ਨਾ ਰੋਗ ਦੇ ਕੇ ਤਾਂ ਨਹੀਂ ਹਾਲਾਂਕਿ ਦੋਵਾਂ ਦਾ ਆਪਸ ਵਿੱਚ ਸੰਬੰਧ ਹੈ ਜਿੱਥੇ ਰੋਗ ਹੈ ਉੱਥੇ ਤੰਦਰੁਸਤੀ ਦੀ ਲੋੜ ਹੈ ਜਿੱਥੇ ਤੰਦਰੁਸਤੀ ਹੈ ਉੱਥੇ ਰੋਗ ਤੋਂ ਡਰ ਹੈ ਹੁਣ ਡਾਕਟਰ ਨੇ ਇਹ ਕਰਾਰ ਨਹੀਂ ਪੜਿਆ ਪੜਿਆ ਦੋਨੋਂ ਚੀਜ਼ਾਂ ਪਹਿਲਾਂ ਰੋਗ ਨੂੰ ਪਛਾਣਦਾ ਫਿਰ ਦਵਾਈ ਨਿਸ਼ਚਿਤ ਕਰਦਾ ਗੁਰੂ ਨੇ ਵੀ ਬਾਣੀ ਵਿੱਚ ਆਖ ਦਿੱਤਾ ਹਾਲਾਂਕਿ ਦੋਨੋਂ ਵਿਰੋਧੀ ਸ਼ਬਦ ਨੇ ਰੋਗ ਵੀ ਬੁੱਝਦਾ ਤੇ ਤੰਦਰੁਸਤੀ ਵੀ ਬੁੱਝਦਾ ਤੇ ਦਿੰਦਾ ਕੀ ਹੈ ਤੰਦਰੁਸਤੀ ਲੋਕ ਡਾਕਟਰ ਕੋਲ ਰੋਗ ਲੈਣ ਨਹੀਂ ਜਾਂਦੇ ਤੰਦਰੁਸਤੀ ਲੈਣ ਜਾਂਦੇ ਨੇ ਦੋਵਾਂ ਵਿੱਚ ਚੋਣ ਹੈ ਗੁਣ ਤੇ ਅਵਗੁਣ ਦੀ ਚੰਗੇ ਤੇ ਮੰਦੇ ਦੀ ਪਛਾਣ ਵੀ ਉਹ ਹੈ ਕਿਹੜੀ ਚੀਜ਼ ਚੰਗੀ ਹੈ ਕਿਹੜੀ ਮੰਦੀ ਹੈ ਕਿਹੜਾ ਭਲਾ ਹੈ ਕਿਹੜਾ ਬੁਰਾ ਉਹਦੇ ਮਾੜੀ ਵਿੱਚ ਐਵੇਂ ਨਹੀਂ ਆਖਿਆ ਸਤੀ ਪੈਰੀ ਸਤ ਭਲਾ ਬਈਏ ਪੜ੍ਹਿਆ ਪਾਸ ਪੜ੍ਹਨ ਦਾ ਕੋਈ ਵੀ ਸਬਜੈਕਟ ਕਿਸੇ ਵੀ ਸਕੂਲ ਕਿਸੇ ਵੀ ਕਾਲਜ ਉੱਥੇ ਚੰਗੇ ਮੰਦੇ ਦੀ ਪਛਾਣ ਹੈ ਗੁਰੂ ਨੇ ਵੀ ਆਖ ਦਿੱਤਾ ਕਹਿਣ ਲੱਗੇ ਸਤੀ ਪਹਿਰੀ ਸਤ ਭਲਾ ਬਈਏ ਪੜ੍ਹਿਆ ਪਾਸ ਤੇ ਕਹਿਣ ਲੱਗੇ ਪੜ੍ਹਿਆਂ ਦੇ ਪਾਸ ਬੈਠ ਕੇ ਕਰੀਏ ਕੀ ਉੱਥੇ ਪਾਪ ਪੁੰਨ ਵਿਚਾਰੀਏ ਚੰਗੇ ਮੰਦੇ ਦੀ ਪਛਾਣ ਕਰੀਏ ਚੰਗੇ ਤੇ ਮੰਦੇ ਦੀ ਪਛਾਣ ਕਰੀਏ ਚੰਗੇ ਨੂੰ ਗ੍ਰਹਿਣ ਕਰੀਏ ਮੰਦੇ ਨੂੰ ਛੱਡ ਦੇਈਏ ਅਵਗੁਣ ਛੋੜ ਗੁਣਾਂ ਤੋਂ ਡਰਾਵੋ ਇਹ ਹੈ ਚੰਗੇ ਬੰਦੇ ਦੀ ਪਛਾਣ ਪਰ ਬਾਬਾ ਕਬੀਰ ਜੀ ਨੇ ਇਸ ਸ਼ਬਦ ਵਿੱਚ ਬੜੀ ਅਜੀਬ ਕਿਸਮ ਦੀ ਐਗਜ਼ਾਮਪਲ ਦੇ ਕੇ ਸਮਝਾਇਆ ਕਹਿਣ ਲੱਗੇ ਦੁਨੀਆਂ ਦੇ ਲੋਕਾਂ ਨੂੰ ਅਵਗੁਣ ਚੰਗੇ ਨਹੀਂ ਲੱਗਦੇ ਤੂੰ ਭਲਿਆ ਜੇ ਦੁਨੀਆਂ ਦੇ ਅੰਦਰ ਤੂੰ ਮਾਣ ਇੱਜ਼ਤ ਸਤਿਕਾਰ ਚਾਹੁੰਦਾ ਤਾਂ ਇੱਕ ਖਿਆਲ ਕਰੀਂ ਚੰਗੇ ਸਮਾਜ ਵਿੱਚ ਸੰਸਾਰ ਵਿੱਚ ਔਗਣਾਂ ਲਈ ਕੋਈ ਥਾਂ ਨਹੀਂ ਗੁਰੂ ਸਾਹਿਬ ਨੇ ਆਖਿਆ ਚੋਰ ਭਾਵੇਂ ਚੋਰੀ ਕਰਦਾ ਹੈ ਪਰ ਚੋਰ ਕੀ ਹਰਮਾ ਭਰੇ ਨਾ ਕੋਈ ਗੁਰਾਂ ਕੇ ਲਈ ਤੁਹਾਨੂੰ ਪਤਾ ਲੱਗਦਾ ਵੀ ਇਹ ਚੋਰ ਹੈ ਇਹਨੇ ਚੋਰੀ ਕੀਤੀ ਹੈ ਤਾਂ ਉਹਦਾ ਕੋਈ ਸਾਥੀ ਬਣਦਾ ਗੁਰੂ ਨੇ ਬਾਣੀ ਵਿੱਚ ਆਖਿਆ ਕਹਿਣ ਲੱਗੇ ਚੋਰ ਕੀ ਹਰਮਾ ਭਰੇ ਨਾ ਕੋਈ ਕਿਉਂ ਕਿਉਂਕਿ ਚੋਰ ਕੀ ਆ ਚੰਗਾ ਕਿ ਹੋਏ ਗੁਰਬਾਣੀ ਵੀ ਖਿਆਲ ਕਰਦੇ ਕਹਿੰਦੇ ਕਿ ਇੱਕ ਖਿਆਲ ਕਰੀ ਜਦੋਂ ਤੂੰ ਮੰਦੇ ਕੰਮ ਕਰੇਗਾ ਤੇਰਾ ਕੋਈ ਸਾਥੀ ਨਹੀਂ ਤੈਨੂੰ ਮਾਣ ਇੱਜ਼ਤ ਨਹੀਂ ਮਿਲ ਸਕਦੀ ਤੇ ਜਿਹੜਾ ਚੰਗੇ ਕੰਮ ਕਰਨ ਵਾਲਾ ਹੈ ਭਲਾ ਆਦਮੀ ਹੈ ਜਿਹਦੇ ਕੋਲ ਗੁਣ ਨੇ ਅਵਗੁਣ ਵਾਲੇ ਦੀ ਗੁਣਾਕਾਰ ਦੀ ਕੋਈ ਹਾਮੀ ਨਹੀਂ ਭਰਦਾ ਉਹਦੇ ਨੇੜੇ ਕੋਈ ਨਹੀਂ ਪੈਂਦਾ ਉਹਨੂੰ ਕੋਈ ਚੰਗਾ ਨਹੀਂ ਸਮਝਦਾ ਮੈਂ ਇੱਕ ਵਾਰ ਕੀਤੀ ਸੀ ਚੋਰ ਨੂੰ ਪਤਾ ਲੱਗ ਜਾਏ ਨਾ ਮੇਰੇ ਮਹੱਲੇ ਵਾਲਿਆਂ ਨੂੰ ਪਤਾ ਲੱਗ ਗਿਆ ਕਿ ਮੈਂ ਚੋਰ ਹਾਂ ਉਹ ਮਹੱਲਾ ਹੀ ਛੱਡ ਜਾਂਦਾ ਮੈਨੂੰ
ਕਿਸੇ ਦੀ ਹਮਦਰਦੀ ਕਿਸੇ ਦਾ ਪਿਆਰ ਨਹੀਂ ਮਿਲਦਾ ਮੇਰਾ ਹੁਣ ਪਤਾ ਲੱਗ ਗਿਆ ਮੈਂ ਚੋਰ ਗੁਰਬਾਣੀ ਨੇ ਕਿਹੜੀ ਸਪਸ਼ਟ ਗੱਲ ਕੀਤੀ ਕਹਿਣ ਲੱਗੇ ਦੁਨੀਆਂ ਦੇ ਲੋਕ ਗੁਨਾਹਗਾਰ ਨੂੰ ਪਸੰਦ ਨਹੀਂ ਕਰਦੇ ਗੁਣ ਨੂੰ ਪਸੰਦ ਕਰਦੇ ਉਹਦੇ ਲਈ ਇੱਕ ਐਗਜ਼ਾਮਪਲ ਦਿੱਤੇ ਨੇ ਉਹ ਐਗਜ਼ਾਮਪਲ ਸਮਝੋ ਕਹਿੰਦੇ ਨੇ ਪੁਰਾਣੇ ਸਮੇਂ ਅੰਦਰ ਬਜ਼ੁਰਗ ਤਾਂ ਜਾਂਦੇ ਜਿਹਨਾਂ ਨੇ ਦੇਖਿਆ ਬਹੁਤੇ ਫਰੂਟ ਨਹੀਂ ਸਨ ਹੁੰਦੇ ਇਹ ਤਾਂ 50-60 ਸਾਲ ਤੋਂ ਨਵੀਆਂ ਨਵੀਆਂ ਵਰਾਇਟੀਆਂ ਆ ਗਈਆਂ ਬੜਾ ਫਰੂਟ ਆ ਗਿਆ ਪੁਰਾਣੇ ਸਮੇਂ ਅੰਦਰ ਪਿੰਡਾਂ ਵਿੱਚ ਰਹਿਣ ਵਾਲੇ ਲੋਕ ਸਾਡੇ ਫਰੂਟ ਗੜਨਾ ਹੀ ਸਨ ਗੜਨਾ ਸਾਡਾ ਫਰੂਟ ਪਿੰਡਾਂ ਵਾਲੇ ਗਾਜਰ ਸ਼ਲਗਮ ਇਹ ਸਾਡਾ ਫਰੂਟ ਸੀ ਖੇਤਾਂ ਵਿੱਚ ਜਾ ਕੇ ਆਪਣੇ ਗਾਜਰ ਆਪਣੀ ਸ਼ਲਗਮ ਉੱਥੇ ਹੀ ਪਾਣੀ ਦੀ ਚਲਦੀ ਆੜ ਵਿੱਚ ਧੋ ਲੈਣਾ ਉੱਥੇ ਬੈਠ ਕੇ ਖਾ ਲੈਣਾ ਇਹੋ ਹੀ ਫਰੂਟ ਦੇਖਿਆ ਜਿਹਨਾਂ ਨੇ ਉਹ ਸਮਾਨ ਲਾਇਆ ਇਹੋ ਫਰੂਟ ਸੀ ਗੰਨਾ ਹੀ ਫਰੂਟ ਸੀ ਕਿਉਂਕਿ ਸਭ ਤੋਂ ਮਿੱਠਾ ਸੀ ਉਸ ਸਮੇਂ ਦਾ ਉਹਦੇ ਵਿੱਚੋਂ ਹੀ ਬਾਕੀ ਸਭ ਚੀਜ਼ਾਂ ਭਾਵੇਂ ਗੁੜ ਪੈਦਾ ਹੋਇਆ ਭਾਵੇਂ ਸ਼ੱਕਰ ਬਣੀ ਭਾਵੇਂ ਖੰਡ ਬਣੀ ਆਖਰ ਤਾਂ ਉੱਥੋਂ ਚੱਲੀ ਉਹਦੇ 'ਚ ਕਿੱਡੀ ਮਿਠਾਸ ਹੈ ਜਿਹਨੇ ਇੰਨੀ ਵਰਾਇਟੀ ਬਣਾ ਦਿੱਤੀ ਮਿਠਾਸ ਦੀ ਪਰ ਇਹਦਾ ਆਰੰਭ ਤਾਂ ਗੰਨੇ ਤੋਂ ਹੀ ਹੈ ਅਤੇ ਜਿਹਨਾਂ ਨੇ ਗੰਨਾ ਚੂਪਿਆ ਕਹਿੰਦੇ ਸਨ ਉਹਦੇ ਚੂਸਿਆ ਤੋਂ ਬਾਅਦ ਬਾਬਾ ਕਬੀਰ ਜੀ ਨੇ ਲਫ਼ਜ਼ ਚੂਸਿਆ ਵਰਤਿਆ ਉਹਨਾਂ ਨੂੰ ਪਤਾ ਹੈ ਵੀ ਗੰਨਾ ਚੂਪਣਾ ਕਿੱਡਾ ਔਖਾ ਸੀ ਗੰਨਾ ਚੂਪਣਾ ਬੜਾ ਔਖਾ ਹੈ ਕਿਉਂਕਿ ਮੂੰਹ ਨਾਲ ਹੀ ਉਹਨੂੰ ਛਿਲਣਾ ਪੈਂਦਾ ਉਹਦੇ ਕਿਨਾਰੇ ਉਹਦੀ ਛਿਲਣ ਦੇ ਬੜੇ ਤਿੱਖੇ ਹੁੰਦੇ ਨੇ ਕਹਿੰਦਾ ਹੋ ਸਕਦਾ ਨਾ ਬੱਚਿਆਂ ਨੂੰ ਉਹਨਾਂ ਨੇ ਨਾ ਸੁਣਿਆ ਵੀ ਨਾ ਦੇਖਿਆ ਹੋਵੇ ਪਰ ਸਾਡਾ ਫਰਜ਼ ਹੈ ਅਸੀਂ ਕੁਝ ਗੱਲਾਂ ਬੱਚਿਆਂ ਨੂੰ ਸਾਰੀ ਕਰਦੇ ਜਾਈਏ ਇਹਨਾਂ ਨੂੰ ਦੇਖਣਾ ਫਰਜ਼ ਮਿਲਣਾ ਨਹੀਂ ਮਿਲਣਾ ਪਰ ਪਤਾ ਹੋਵੇ ਸਾਡੇ ਬਜ਼ੁਰਗਾਂ ਅਤੇ ਸਾਡੇ ਪਿਛੋਕੜ ਵਿੱਚ ਕੀ ਕੁਝ ਹੋਇਆ ਗੰਨਾ ਝੁਕਣਾ ਜਿਹੜਾ ਸਭ ਤੋਂ ਪੁਰਾਤਨ ਸਾਡਾ ਫਰੂਟ ਸੀ ਜਿਹਦੇ ਵਿੱਚੋਂ ਮਿਠਾਸ ਸ਼ੁਰੂ ਹੋਈ ਅਤੇ ਕਈ ਰੂਪ ਬਦਲੇ ਮਿਠਾਸ ਦਾ ਘਰ ਦਿੰਦਾ ਰੋਮ ਰੋਮ ਮਿਠਾਸ ਨਾਲ ਭਰਿਆ ਵਾਸ ਅਤੇ ਗੰਨਾ ਦੋਨੋਂ ਇੱਕੋ ਹੀ ਨਸਲ ਨੇ ਇਹਨਾਂ ਦੀ ਸ਼ਕਲ ਵੇਖ ਲਓ ਇਹਨਾਂ ਦਾ ਤਰੀਕਾ ਵੇਖ ਲਓ ਪੈਦਾ ਹੋਣ ਦਾ ਬਿਲਕੁਲ ਸੇਮ ਉਵੇਂ ਪੋਰੀਆਂ ਦੇ ਉਵੇਂ ਫਰਕ ਸਿਰਫ ਇੰਨਾ ਹੈ ਵੀ ਉਹ ਉੱਚਾ ਚੜ ਗਿਆ ਬਾਬਾ ਕਬੀਰ ਜੀ ਨੇ ਕਿਹਾ ਬਾਂਸ ਵੱਡਾ ਹੀ ਬੂੜਿਆ ਇਹ ਮੱਤ ਬੁੱਢੂ ਕੋਏ ਉਹਨੂੰ ਇਹ ਹੰਕਾਰ ਹੋ ਗਿਆ ਮੈਂ ਬੜਾ ਉੱਚਾ ਗੰਨਾ ਤਾਂ ਛੋਟਾ ਜਿਹਾ ਉਹਦਾ ਨਤੀਜਾ ਨਿਕਲਿਆ ਵਾਂਸ ਖਾਲੀ ਰਹਿ ਗਿਆ ਅੰਦਰੋਂ ਗੰਨਾ ਤਾਂ ਗੰਨੇ ਦਾ ਇੱਕ ਇੱਕ ਰੋਮ ਮਿਠਾਸ ਨਾਲ ਭਰ ਗਿਆ ਕਿਉਂਕਿ ਉਹ ਨਹੀਂ ਮਾਰਿਆ ਜਿਹੜਾ ਨੀਵਾਂ ਸੀ ਰਹਿ ਗਿਆ ਉਹਦੇ ਰੋਮ ਰੋਮ ਵਿੱਚ ਮਿਠਾਸ ਭਰੀ ਗਈ ਜਿਹੜਾ ਉੱਚਾ ਚਲਾ ਗਿਆ ਹੰਕਾਰੀ ਹੋ ਗਿਆ ਉਦੋਂ ਸੱਖਣਾ ਰਹਿ ਗਈ ਪਰ ਮੈਂ ਜਿੱਥੇ ਰੁਕਣਾ ਚਾਹੁੰਦਾ ਉਹ ਇਹ ਕਿ ਗੰਨੇ ਦਾ ਰੋਮ ਰੋਮ ਰਸ ਨਾਲ ਮਿਠਾਸ ਨਾਲ ਭਰਿਆ ਹੋਇਆ ਇਹੋ ਹੀ ਪੁਰਾਤਨ ਸਾਡਾ ਫਰੂਟ ਫਲ ਹੈ ਗੰਨਾ ਚੂਪਣਾ ਬੜਾ ਔਖਾ ਹੈ ਫਲ ਖਾਣ ਨਾਲੋਂ ਕਿਉਂਕਿ ਮੂੰਹ ਨਾਲ ਹੀ ਇਹਦਾ ਛਿਲਕਾ ਉਤਾਰੀਦਾ ਸੀ ਅਤੇ ਛਿਲਕਾ ਇਹਦਾ ਬੜਾ ਤਿੱਖਾ ਸਾਈਡਾਂ ਤੋਂ ਹੁੰਦਾ ਸੀ ਕਈ ਵਾਰ ਮੂੰਹ ਦੇ ਸਾਈਡਾਂ ਫਟ ਜਾਂਦੀਆਂ ਸਨ ਫਟ ਜਾਂਦੀਆਂ ਸਨ ਪਰ ਜਦੋਂ ਗੰਨਾ ਚੂਪਣ ਲੱਗੀਦਾ ਸੀ ਉਦੋਂ ਇਹ ਨਹੀਂ ਸੋਚੀਦਾ ਸੀ ਵੀ ਮੂੰਹ ਫਟ ਜਾਏਗਾ ਬੜੇ ਤਿੱਖੀਆਂ ਨਹੀਂ ਆਉਂਦੀਆਂ ਸਾਈਡਾਂ ਨਹੀਂ ਉਹਦਾ ਰਸ ਜਿਹੜਾ ਹੈ ਨਾ
ਉਹ ਇੰਨੀ ਅਟ੍ਰੈਕਸ਼ਨ ਇੰਨਾ ਮਨ ਅੰਦਰ ਪ੍ਰਭਾਵਿਤ ਸੀ ਮਨ ਪ੍ਰਭਾਵਿਤ ਹੁੰਦਾ ਸੀ ਵੀ ਨਹੀਂ ਗੰਨਾ ਜ਼ਰੂਰ ਝੂਟਣਾ ਗੰਨਾ ਜ਼ਰੂਰ ਝੂਟਣਾ ਅਤੇ ਬਾਬਾ ਕਬੀਰ ਜੀ ਨੇ ਇਸ ਗੱਲ ਦੀ ਐਗਜ਼ਾਮਪਲ ਬਾਣੀ 'ਚ ਲਈ ਕਹਿਣ ਲੱਗੇ ਰਸ ਕੋ ਕਬੀਰ ਰਸ ਕੋ ਗੰਡੋ ਚੂਸੀ ਹੈ ਅਖੇ ਉਹਦੇ 'ਚ ਇੱਕ ਗੁਣ ਉਹ ਹੈ ਮਿਠਾਸ ਉਸ ਮਿਠਾਸ ਨੇ ਇੰਨੀ ਖਿੱਚ ਪੈਦਾ ਕੀਤੀ ਹੈ ਕਿ ਉਹਦੀ ਮਿਠਾਸ ਮਾਣਨ ਲਈ ਉਹਦਾ ਰਸ ਮਾਣਨ ਲਈ ਲੋਕ ਗੰਨਾ ਚੂਪਦੇ ਨੇ ਗੰਨਾ ਚੂਪਣਾ ਨਾ ਔਖਾ ਹੋ ਕੇ ਵੀ ਚੂਪਣਾ ਇਹ ਕੀ ਹੈ ਉਹ ਹੈ ਗੁਣ ਦੀ ਸਾਂਝ ਕਿਉਂਕਿ ਉਹਦੇ ਵਿੱਚ ਮਿਠਾਸ ਦਾ ਗੁਣ ਹੈ ਕਹਿਣ ਲੱਗੇ ਜੇ ਮਿਠਾਸ ਦੇ ਗੁਣ ਕਰਕੇ ਲੋਕ ਗੰਨਾ ਚੂਪਦੇ ਨੇ ਇੱਕ ਪੱਖ ਇਹ ਐਗਜ਼ਾਮਪਲ ਤੇ ਦੂਜੇ ਪਾਸੇ ਹੁੰਦੇ ਨੇ ਜੇ ਕੋਈ ਮਰ ਜਾਂਦਾ ਹੈ ਤੇ ਉਹਨੂੰ ਲੋਕ ਯਾਦ ਕਿਉਂ ਕਰਦੇ ਨੇ ਕਹਿੰਦੇ ਨੇ ਉਹ ਮਰਨ ਵਾਲੇ ਨੂੰ ਯਾਦ ਨਹੀਂ ਕਰਦੇ ਉਹਦੇ ਵਿੱਚ ਜੇ ਗੁਣ ਹੋਣ ਤਾਂ ਉਹਨਾਂ ਗੁਣਾਂ ਨੂੰ ਯਾਦ ਕਰਦੇ ਸਾਕਤ ਤੇ ਸੂਕਰ ਦਾ ਮੁਕਾਬਲਾ ਕਰਦੇ ਉੱਥੇ ਵੀ ਕਹਿੰਦੇ ਨੇ ਕਬੀਰ ਸਾਕਤ ਤੇ ਸੂਕਰ ਵਾਲਾ ਰਾਖੇ ਆਛਾ ਗਾਓ ਉਹ ਸਾਕਤ ਬੱਕਰਾ ਮਰ ਗਿਆ ਕੋਈ ਨਾ ਲਹਿਰ ਨਾ ਸਾਕਤ ਪੁਰਸ਼ ਜਿਹਦੇ ਕੋਲੋਂ ਕਿਸੇ ਕੋਲ ਕੋਈ ਸੁੱਖ ਨਾ ਹੋਵੇ ਜਿਹਦੇ ਵਿੱਚ ਕੋਈ ਗੁਣ ਨਾ ਹੋਵੇ ਜੇ ਉਹ ਮਰ ਜਾਏ ਤਾਂ ਉਹਦਾ ਨਾਂ ਕੋਈ ਨਹੀਂ ਲੈਂਦਾ ਪਰ ਜੇ ਸੂਰ ਮਰ ਜਾਏ ਨਾ ਤਾਂ ਉਹਦੇ ਬਾਰੇ ਲੋਕ ਸੋਚਦੇ ਨੇ ਚਲੋ ਚੰਗਾ ਸੀ ਗਲੀਆਂ ਦੀ ਸਫਾਈ ਕਰਦਾ ਸੀ ਕਿਉਂਕਿ ਉਹ ਗੰਦ ਖਾ ਜਾਂਦੇ ਸਫਾਈ ਕਰਦੇ ਗੁੰਦ ਬਾਣੀ ਵਿੱਚ ਸਾਕਤ ਤੇ ਸੂਕਰ ਵਾਲਾ ਰਾਖੇ ਆਛਾ ਗਾਓ ਉਹ ਸਾਕਤ ਵਪਰਾ ਮਰ ਗਿਆ ਕੋਈ ਨਾ ਲਹਿ ਨਾ ਗੁਰਬਾਣੀ ਨੇ ਇਹ ਗੱਲ ਮੰਨ ਲਈ ਕਿ ਗੁਣਾਂ ਨੂੰ ਨੀ ਗੁਰੂ ਬਾਣੀ ਵਿੱਚ ਆਖਿਆ ਕੋਈ ਰੋਂਦਾ ਹੈ ਤਾਂ ਸਮਝੋ ਗੁਣਾਂ ਦੀ ਸੰਭਾਲ ਕਰਦਾ ਹੈ ਕਿ ਫਲਾਣੇ ਦਾ ਬੜਾ ਸੁੱਖ ਸੀ ਜਿਹਦੇ ਕੋਲੋਂ ਮਨੁੱਖ ਦੁਖੀ ਹੁੰਦਾ ਹੈ ਉਹਦੇ ਮਰਨ ਤੇ ਕਦੀ ਨਹੀਂ ਰੋਂਦਾ ਇਹਦਾ ਮਤਲਬ ਜਿਹੜਾ ਗੁਣਵਾਨ ਹੈ ਜਿਹਦੇ ਕੋਲੋਂ ਕੋਈ ਸੁੱਖ ਹੈ ਜਿਹਦੇ ਕੋਲ ਕੋਈ ਭਲਾ ਕਰਮ ਹੈ ਉਹਦੇ ਮਰਨ ਤੋਂ ਬਾਅਦ ਵੀ ਲੋਕ ਉਸਨੂੰ ਯਾਦ ਕਰਦੇ ਨੇ ਕਿਸੇ ਨੇ ਮਰ ਨਹੀਂ ਜਾਣਾ ਸਿਰਫ ਉਹਦੀਆਂ ਸਿਫਤਾਂ ਕਰ ਰਿਹਾ ਬਹੁਤ ਚੰਗਾ ਸੀ ਉਹਦੀ ਚੰਗਿਆਈ ਉਹਦੇ ਗੁਣ ਜਿਹੜੇ ਨੇ ਉਹ ਉਹਨੂੰ ਸਿਫਤ ਕਰਨ ਲਈ ਮਜਬੂਰ ਕਰ ਰਹੇ ਤੇ ਇਹੋ ਦੋਨੋਂ ਐਗਜ਼ਾਮਪਲਾਂ ਬਾਬਾ ਕਬੀਰ ਜੀ ਨੇ ਕਹਿਣ ਲੱਗੇ ਕਬੀਰ ਰਸ ਕੋ ਗੰਡੋ ਜਿਹਦੇ ਕੋਲ ਗੁਣ ਕੋਈ ਨਹੀਂ ਉਹ ਗੁਣਿਆਰਾ ਹੈ ਉਹਨੂੰ ਕੋਈ ਵੀ ਚੰਗਾ ਨਹੀਂ ਆਖਦਾ ਬਾਬਾ ਕਬੀਰ ਜੀ ਨੇ ਅਗਲੀ ਲੈਣ ਵਿੱਚ ਆ ਕੇ ਕਹਿਣ ਲੱਗੇ ਜਿਹਨਾਂ ਕੋਲ ਗੁਣ ਕੋਈ ਨਹੀਂ ਉਹਨਾਂ ਨੂੰ ਕੋਈ ਪਤਾ ਨਹੀਂ ਆਖਦਾ ਉਹਦੇ ਤੋਂ ਹਰ ਆਦਮੀ ਦੂਰ ਰਹਿੰਦਾ ਨਫ਼ਰਤ ਕਰਦਾ ਗੁਰੂ ਨੇ ਬਾਣੀ ਵਿੱਚ ਇੱਥੋਂ ਤੱਕ ਕਹਿ ਦਿੱਤਾ ਕਹਿਣ ਲੱਗੇ ਜਿਸ ਕੋਲ ਗੁਣ ਨਹੀਂ ਉਹਦੇ ਤੋਂ ਰੱਬ ਵੀ ਦੂਰ ਹੋ ਜਾਂਦਾ ਸਤਿਗੁਰੂ ਨੇ ਬਾਣੀ ਵਿੱਚ ਕਿਹਾ ਕਹਿਣ ਲੱਗੇ ਗੁਣਵੰਤੀ
ਦਾ ਖਿਲਾਰਾ ਪਾ ਸਾਹਮਣੇ ਰੱਖ ਦੇ, ਦੁਨੀਆਂ ਨੂੰ ਪਤਾ ਲੱਗ ਗਿਆ ਇਹਦੇ ਕੋਲ ਗੁਣ ਨੇ। ਤੇ ਜਿਹਦੇ ਕੋਲ ਗੁਣ ਕੋਈ ਨਹੀਂ ਸਨ, ਅਵਗੁਣਾਰ ਸੀ, ਉਹ ਝੂਰ ਰਹੀ ਸੀ, ਪਛਤਾ ਰਹੀ ਸੀ, ਕਾਸ਼ ਮੇਰੇ ਕੋਲ ਵੀ ਗੁਣ ਹੁੰਦੇ। ਪਤੀ ਲੋੜਨੀ ਹੈ ਤਾਂ ਉਹ ਅਵਗੁਣਾਂ ਨਾਲ ਨਹੀਂ ਮਿਲਣਾ, ਗੁਣ ਨਾਲ ਨਹੀਂ ਮਿਲਣਾ। ਨਹੀਂ ਮਿਲੀ ਹੈ ਤੇਰੇ ਗੁਣ ਪੈਦਾ ਕਰ। ਜੇ ਗੁਣਵੰਤੀ ਥੀ ਰਹੇ ਤਾਂ ਵੀ ਸੌ ਰਾਵਣ ਜਾਏ। ਮਸਲਾ ਤਾਂ ਇਹ ਹੈ, ਰਸ ਕੋ ਗਾਡੋ ਚੂਸੀ ਹੈ, ਗੁਣ ਕੋ ਮਰਿਆ ਰੋਏ। ਅਵਗੁਣੇ ਆਰੇ ਮਨਸ ਹੈ ਭਲੋ ਨਾ ਕਹੇ। ਜੇ ਦੁਨੀਆਂ ਦੇ ਲੋਕ ਅਵਗਣ ਆਏ ਚੋਰ ਕੀ ਹਮਾ ਭਰੇ ਨਾ ਕੋਈ ਕੋਲ ਨਹੀਂ ਬਹਿਣਾ ਪਸੰਦ ਕਰਦੇ, ਤਾਂ ਰੱਬ ਜਿਹਦੇ ਕੋਲ ਹੈ, ਜਿਹੜਾ ਹੈ ਹੀ ਗੁਣਾਂ ਦਾ ਖਜ਼ਾਨਾ, ਤੂੰ ਫਿਰ ਗੁਣਵੰਤਾ। ਤੇਰੇ ਗੁਣ ਬਹੁਤੇ, ਤੇਰੇ ਕਵਨ ਕਵਨ ਗੁਣ ਕਹਿ, ਜਿਹਦੀ ਸਾਰਾ ਚੁਫੇਰਾ ਹੀ ਹੈ ਗੁਣਾਂ ਦਾ, ਭਲਾ ਉਹ ਮਾਲਕ ਤੈਨੂੰ ਮਿਲ ਪਾਏਗਾ ਨਾ? ਜੇ ਤੇਰੇ ਕੋਲ ਗੁਣ ਨਹੀਂ ਹੋਣਗੇ, ਜਾਓ ਆਸਮਾਨ। ਹੁਣ ਅਗਲੀ ਤੋਂ ਕਹਿੰਦਾ, ਅਗਲੀ ਅਗਲੇ ਸ਼ਲੋਕ ਅੰਦਰ ਹੋਰ ਖੁਲਾਸਾ ਕੀਤਾ ਕਹਿੰਦੇ ਨੇ। ਇਹ ਸਰੀਰ ਇੱਕ ਆਇਆ, ਇਹ ਜਨਮ, ਇਹ ਮਨੁੱਖਾਂ ਦੇ, ਇਹ ਗੁਣ ਜਾਂ ਅਵਗੁਣ ਦੇ ਪਾਣੀ ਨਾਲ ਪਾਈ ਹੋਈ। ਪਿਛਲੀ ਵਾਰ ਵੀ ਇੱਕ ਆਇਆ ਸੀ ਪਾਣੀ ਲੈਣ ਗਈ, ਉਹਨੇ ਡੋਲ ਨਾਲ ਰੱਸੀ ਬੰਨ ਲਈ, ਆਇਆ ਸੀ ਜਿੰਨਾ ਕੋ ਪਾਣੀ ਭਰ ਸਕੀ ਭਰ ਕੇ ਭਰ ਲਿਆ। ਲੱਜ ਟੁੱਟ ਗਈ, ਪਾਣੀ ਲੈ ਕੇ ਤੁਰ ਪਈ। ਹੁਣ ਪਾਣੀ ਦੀ ਗਾਗਰ ਤਾਂ ਭਰੀ ਹੋਈ, ਇੱਥੇ ਦੋ ਚੀਜ਼ਾਂ ਕਰ ਦਿੱਤੀਆਂ ਨੇ। ਕਹਿਣ ਲੱਗੇ, ਵਿਸ਼ਵਾਸ ਕਰ, ਜਿਵੇਂ ਲੱਜ ਦਾ ਲੱਜ ਤੇ ਭਰੋਸਾ ਨਹੀਂ ਨਾ, ਟੁੱਟ ਜਾਣੀ, ਇਸ ਵੇਲੇ ਟੁੱਟ ਜਾਣੀ। ਕਹਿਣ ਲੱਗੇ, ਵਿਸ਼ਵਾਸ ਕਰ, ਜਿਸ ਗਾਗਰ ਵਿੱਚ ਪਾਣੀ ਭਰੀ ਬੈਠੀ ਹੈ, ਇਹ ਵੀ ਕੱਚੀ ਮਿੱਟੀ ਦੀ ਹੈ, ਇਹ ਵੀ ਕੱਚੀ ਮਿੱਟੀ ਦੀ ਮਾਟੀ ਮਾਟੀ ਹੋਈ ਹੈ। ਇੱਕ ਰਵਨ ਹਾਰੀ ਕੀ ਕਵੰਤੀ। ਕਹਿਣ ਲੱਗੇ, ਸਰੀਰ ਜਿਹੜੀ ਕਾਇਆ ਹੈ, ਇਹ ਵੀ ਕੱਚੀ ਮਿੱਟੀ ਦੀ ਹੈ, ਇਹਦੇ ਉੱਤੇ ਵੀ ਭਰੋਸਾ ਨਾ ਰੱਖ, ਪਤਾ ਨਹੀਂ ਕਿਸ ਵੇਲੇ ਟੁੱਟ ਜਾਣੀ ਹੈ। ਕਹਿਣ ਲੱਗੇ, ਸੋਚ ਲੈ, ਇਸ ਗਾਗਰ ਵਿੱਚ ਤੂੰ ਜਿਹੜਾ ਪਾਣੀ ਭਰਨਾ ਹੈ, ਉਹ ਅਵਗੁਣਾਂ ਦਾ ਭਰਨਾ ਹੈ ਕਿ ਗੁਣਾਂ ਦਾ ਭਰਨਾ? ਇਹ ਵੀ ਵਿਸ਼ਵਾਸ ਕਰ, ਜਿਵੇਂ ਉੱਥੇ ਆ ਚੁੱਕਾ ਹੈ ਕਿ ਜਿਹੜਾ ਪਾਣੀ ਭਰ ਚੁੱਕਾ ਹੋਵੇਗਾ, ਬਸ ਉਹ ਹੀ ਲਿਜਾ ਸਕੇਗਾ, ਉਸ ਤੋਂ ਇਲਾਵਾ ਕੋਈ ਨਹੀਂ, ਤੇਰੇ ਕੋਲ ਕੋਈ ਚਾਂਸ ਨਹੀਂ। ਗਾਗਰ ਕੜਾ, ਕੱਚਾ ਕੜਾ, ਪਾਣੀ ਵਿੱਚ ਟਿਕਿਆ ਹੋਇਆ, ਕਿਵੇਂ ਟਿਕ ਸਕਦਾ? ਗੁਰੂ ਨੇ ਬਾਣੀ ਚੱਕ ਲਿਆ। ਕਹਿਣ ਲੱਗੇ, ਹਰ ਹਰ ਕੰਪੇ ਬਾਲਾ ਜੀਓ, ਨਾ ਜਾਣਾ ਕਿਆ ਕਰ ਸੀ ਪੀਓ, ਤਰੈਣ ਗਈ ਮਤ ਦਿਨ ਵੀ ਜਾਏ, ਭਰ ਗਏ ਭਗ ਬੈਠੇ ਬਗ ਬੈਠੇ ਆਏ। ਅੱਗੇ ਕਹਿਣ ਲੱਗੇ, ਕਾਚੇ ਕਰਵੇ, ਕਾਚੇ ਕਰਵੇ ਭਾਵ ਕੱਚਾ ਕੜਾ, ਕਾਚੇ ਕੜਵੇ ਰਹੇ ਨਾ ਪਾਣੀ, ਕੱਚੇ ਘੜੇ ਵਿੱਚ
पाड़ी तू अवगुणा का भावे गुणा का एक ख्याल करी इस कच्चे घर में विश्वास नहीं किया जा सकता भी मैं जिन्ना चिर मर्जी अपनी मर्जी न हटा देवगा सतगुरु की बाणी में चल गया काची गागर नीर भरता है इस तन की कह बटाई तन का भरोसा इन्ना कर इसने एक ख्याल करी जिन्ना क पानी तू भर के लै चले है भावे अवगुणा का है भावे गुणा का है उन्होंने भी ले जाने वास्ते हालांकि सतगुरु ने बाणी में कर दिता क्योंकि आम मनुख जिहड़ा है वो लोग अवगुणा की बने गंठड़ी गुण ना विहाजे कोई गुणे का पानी कोई विरला इकट्ठा कर रहे हैं अवगुणा का हर कोई पानी इकट्ठा कर रहा भर रहा इस कच्ची गंगी पर अगले पास एक ख्याल दे दिता ने वो है गुरु जुना चेतो चेत है अपनो जे तू अपने गुरु का सहारा नहीं लेगा जे तू गुरु का सहारा नहीं लेगा जिमें बाबा रामदास जी ने भी एक गल बड़ी सुनी आखी कहने लगे हे मेरे मालिक मेरा जिहड़ा यह बल्द है ये आना है कि मैं अपना समान सारा लद्या होया है जिन्ना क वज कर सके जिन्ना क व्यापार कर सके मैं चाहना सुरक्षित घर पुज जावा क्योंकि जिहड़ा पानी भर लिया वो तो एक वक्त तीन मसले वक्रे आ गए मेरे लज टुटनी कड़ा कच्चा होना जिहड़ा भी इकट्ठा कसौदा कर सके भावे चंगे का भावे मंदे का उन्हों सुरक्षित लैके घर पुज जाना ये तीजा मसला है वो सुरक्षित लैके जिन्हें घर पुजना है उनके लिए गुरु साहब ने बाणी अंदर एक थान बड़ी खूबसूरत गल आखी कह लगे मार्ग पाए उदयान मैं गुरु दसे पेहित मार्ग कहते हैं रस्ते उद्यान कहते हैं जंगल जिन्हें कुछ भी इकट्ठा किया गुण अवगुण जो कुछ भी जीवन में इकट्ठा कर सके उन्होंने ये पता हो कि जीवन का रस्ता जोड़ा है वो जंगल है ये कुछ सुरक्षित लंघना सौखा नहीं गुरु की लोड़ क्यों है इसलिए क्योंकि गुरु इस जंगल के दरवाजे से खलोता है राह के आरंभ में खलोता है वो सिर्फ तेनों इन्नी गल समझाना चाहता है भी हुण इस तो अगे जिहड़ा कदम पुट रहा है ना वो बड़ी सोच समझ के पट्टी अगे जंगल है तो इहदे विच आ आ खतरे ने उन्हां खतरियां का भी भेत मैं तेनों देना गुरु सिर्फ तुहानू सुरक्षित करन लई जीवन दे पंध नू सुरक्षित करन लई उहदे रस्ते जीवन दे जिहड़े रस्ते ने उहनां दा भेद दिंदा गुरबाणी अंदर इक होर थां ते आ बिखड़े दाऊं लंघावे मेरा सतगुरु बिखड़े दाऊं की है औखे रस्ते ताकि तू सुख सहज सेती कर जाते सुख सहज नाल घर पहुंच जाए सुरक्षित पहुंच जाए तो इतने भी गुरु ने रख दिता मार्ग पाए उद्यान में गुरु जिहड़ा है वो भेत दिंदा है तो रस्ता दसदा है जिहड़ा जंगल विच तैनूं सुरक्षित लंघ के अपने घर तक मंजिल तक पहुंचा देगा मार्ग पाए उद्यान में गुर दसे भेत वो भेत दिंदा है जिहड़े जंगलों के सफर के भेत नहीं जानते जिहड़े गुरु का सहारा भी नहीं लेते गुरु की कही हुई गल पर भी भरोसा नहीं करते वो मत समझो कि सुरक्षित घर पुज जाएंगे वो रस्ते विच ही कितने लुटे जाएंगे कुणक क्योंकि जंगलों में ही चोर लुटेरे भी होंगे यो गल बाबा करीम जी ने कह दी कह लगी Thank you.
ਚਲੇ ਚੀ ਪਾਉ ਆਪਣੀ ਮੰਜ਼ਿਲ ਤੱਕ ਪਹੁੰਚ ਨਹੀਂ ਸਕਣਗੇ ਜੋ ਕੁਝ ਹੋਏਗਾ ਜੇ ਉਹਦੇ ਵਿੱਚ ਕੁਝ ਚੰਗੇ ਹੀ ਗੁਣ ਹੋਣਗੇ ਵੀ ਤੋਂ ਵੀ ਜੁੱਤੇ ਜਾਣਗੇ ਗੁਰੂ ਕਿਵੇਂ ਰੱਖਿਆ ਕਰਦਾ ਇੱਕ ਹੋਰ ਥਾਂ ਤੇ ਸ਼ਬਦ ਬਾਬਾ ਕਬੀਰ ਜੀ ਦਾ ਕਹਿੰਦੇ ਨੇ ਜੈ ਪੈਡੇ ਲੂਟੀ ਪਨਹਾਰੀ ਉਹੀ ਪਾਣੀ ਅੱਗ ਦੇ ਜਿਹਨੇ ਗਾਗਰ ਚੁੱਕੀ ਹੋਈ ਸੀ ਪਾਣੀ ਦੀ ਪਾਣੀ ਦਾ ਆਖੇ ਜਿਸ ਰਸਤੇ ਲੰਘ ਰਹੇ ਸੀ ਆਪਣੀ ਗਾਗਰ ਭਰੀ ਹੋਈ ਲੈ ਕੇ ਤੇ ਰਸਤੇ ਵਿੱਚ ਹੀ ਲੁੱਟ ਲਈ ਗਈ ਜੈ ਪੈਡੇ ਲੂਟੀ ਪਨਹਾਰੀ ਕਹਿਣ ਲੱਗੇ ਸੋ ਮਾਰਗ ਸੰਤਨ ਦੂਰਾ ਜਿਹੜੇ ਗੁਰੂ ਨਾਲ ਜੁੜੇ ਹੋਏ ਲੋਕ ਨੇ ਜਿਹੜੇ ਰੱਬ ਨਾਲ ਜੁੜੇ ਹੋਏ ਲੋਕ ਨੇ ਉਹਨਾਂ ਨੂੰ ਉਸ ਰਸਤੇ ਨਹੀਂ ਜਾਣਾ ਪੈਂਦਾ ਕਿਉਂਕਿ ਗੁਰੂ ਉਹਨਾਂ ਨੂੰ ਸਮਝਾਉਂਦਾ ਹੈ ਕਿ ਇਸ ਰਸਤੇ ਨਾ ਜਾਇਓ ਇਹਦੇ ਵਿੱਚ ਰਸਤੇ ਵਿੱਚ ਲੁੱਟੇ ਤੇ ਨਹੀਂ ਬਕਰੀ ਜੀ ਨੇ ਬੜੀ ਖੂਬਸੂਰਤ ਗੱਲ ਆਖੀ ਕਹਿਣ ਲੱਗੇ ਗੁਰੂ ਨੇ ਸੱਚ ਆਖਿਆ ਸੀ ਸਤਿਗੁਰ ਪੂਰੇ ਸਾਚ ਗਿਆ ਨਾਮ ਤੇਰੇ ਕੀ ਮੁਖ ਤੇ ਬੀਠੀ ਜਮ ਕਾ ਮਾਰਗ ਦੂਰ ਰਹਾ ਜਿਹਨਾਂ ਗੁਰੂ ਦੀ ਗੱਲ ਨਾ ਸੁਣੀ ਉਹਦੇ ਸੰਬੰਧ ਵਿੱਚ ਬਾਬਾ ਕਬੀਰ ਜੀ ਨੇ ਇਸ ਸ਼ਲੋਕ ਦੀ ਆਖਰੀ ਲਾਈਨ ਵਿੱਚ ਕਹਿ ਦਿੱਤਾ ਚੁੱਪਦਾ ਕਿਉਂਕਿ ਉਹਦੇ ਕੋਲ ਮਿਠਾਸ ਦਾ ਗੁਣ ਹੈ ਮਰਨ ਤੋਂ ਬਾਅਦ ਵੀ ਕੋਈ ਉਸਨੂੰ ਰੋ ਰਿਹਾ ਹੈ ਕਿਉਂਕਿ ਉਸ ਵਿੱਚ ਕੋਈ ਗੁਣ ਸੀ ਰਸ ਕੋ ਗੰਡੋ ਚੂਸੀ ਹੈ ਗੁਣ ਕੋ ਭਰੀਏ ਰੋਏ ਤੇ ਜਿਹਦੇ ਕੋਲ ਗੁਣ ਕੋਈ ਨਹੀਂ ਉਹ ਗੁਣਿਆਰੇ ਮਾਨਸੇ ਭਲਾ ਨਾ ਕਹਿਆ ਕੋਈ ਇਸ ਲਈ ਦੁਨੀਆਂ ਦੇ ਲੋਕੋ ਜੇ ਜੀਵਨ ਮਿਲਿਆ ਹੈ ਤਾਂ ਗੁਣ ਇਕੱਠੇ ਕਰਨ ਲਈ ਮਿਲਿਆ ਹੈ ਅਵਗੁਣ ਛੋੜ ਗੁਣਾਂ ਕੋ ਧਾਵੋ ਕਰ ਅਵਗੁਣ ਪਛਤਾਹੀ ਜੀਓ ਜੇ ਅਸੀਂ ਗੁਣ ਇਕੱਤਰ ਨਹੀਂ ਕਰਾਂਗੇ ਅਵਗੁਣਿਆਰੇ ਬਣ ਕੇ ਜੀਵਨ ਗੁਜ਼ਾਰਾਂਗੇ ਆਖਰ ਪਛਤਾਵਾ ਚੋਰ ਕੀ ਹਮਾ ਭਰੇ ਨਾ ਕੋਈ ਵਾਲਾ ਪਛਤਾਵਾ ਹੀ ਭਰੇਗਾ ਗੁਰੂ ਸੁਰੱਖਿਅਤ ਕਰਨ ਲਈ ਜੀਵਨ ਦਰਵਾਜ਼ੇ 'ਤੇ ਖਲੋਤਾ ਜੀਵਨ ਦੇ ਰਸਤਿਆਂ ਦੇ ਭੇਤ ਦੇ ਰਿਹਾ ਜੇ ਅਸੀਂ ਸਮਝ ਲਈਏ ਸੁਣ ਲਈਏ
ਇਹਨਾਂ ਸ਼ਬਦਾਂ ਨਾਲ ਹਰਿਮੰਦਰ ਸਾਹਿਬ ਜੀ ਦਾ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹਲਾ ਤੀਜਾ, ਆਨੰਦ ਕਿਉਂ ਕਰ